हेलो एवरीवन, दिस इज करमवीर मान फ्रॉम यूट्यूब चैनल हेल्प्स विद करमवीर। अज की इस वीडियो के राजे साडा कंसैप्ट है, जो साडा मोटिव है इस वीडियो का, वह है आयल्स मड्यूल का जिहड़ा स्पीकिंग मड्यूल है, उहदे लई असीं एक वीडियो लेके आए हाँ। हुण आयल्स स्पीकिंग मड्यूल हुंदा की है बच्चे, उहदे विच थ्री पार्ट्स हुंदे नेगे। फस्ट पार्ट्स दे विच आपां नूं इंट्रोडक्शन क्वेश्चन हुंदे ने, फ्रीक्वेंट टॉपिक्स हुंदे ने। सैकेंड पार्ट दे विच आपणे कोल क्यू कार्ड आउंदा गा, जिहदे विच आपां नूं एक स्टेटमेंट दिंदे आ, उसके 3 to 4 क्यूज देंगे ने, आप एक मिनट प्रिपेयर करके उन्होंने 2 मिनट कंटिन्यू आप जो एग्जामिनर के अगे उन्होंने बोलना होंगे गा। थर्ड पार्ट आता राजे अपना फॉलोअप्स का। हुण सारी स्पीकिंग मिला के अपनी टोटली 10 to 15 मिनट्स कंप्लीट होंगी, जो आप अपने फाइनल एग्जाम के अपीयर होंगे गए। हुण आयल्स स्पीकिंग मड्यूल ध्यान देने वाली चीज़ें की ने बच्चे, जिन्होंने बैंड स्कोर अप हो सकते हैं ईजीली। ये जिहड़ियां ट्रिक्स जिहड़ियां टिप्स थोनू मैं इस वीडियो दे विच एक्सप्लेन करन लग्गिया, उहनां लई ईजीली जिन्हां दे 5.5 आउंदे ने, 6.5 to 7 तक जंप कर सकदे नेगे। कोई लिटल बिट मिसटेक्स हुंदियां ने अपनियां अपनियां थोड़ियां थोड़ियां गलतियां दे कारण, अपनी जिहड़ा स्पीकिंग उहदे विच अपने बैंड जिहड़े उह रिड्यूस हो जांदे नेगे। सो बहुत सारियां टिप्स ने राजे, बहुत सारियां चीज़ां ने जिहड़ियां ध्यान रखण वालियां ने स्पीकिंग दे विच। स्पीकिंग मड्यूल बेसिकली हुंदा की हैगा, आपां नूं क्वेश्चन बेसिक कन्वरसेशन होंगी है, एक अपनी बेसिक कन्वरसेशन का मीनस की कि एक बंदा आपां नूं क्वेश्चन पुट आउट कर रहा, आपां उहदे एक्सप्लेनेशन नाल आंसर्स दे रहे हैं। हुण इहदे विच ध्यान देण वालियां चीज़ां की ने बच्चे, टोटल 10 to 11 टिप्स ने जो मैं तुहानूं इस वीडियो दे विच एक्सप्लेन करूँगा, जिहड़ियां आपां नूं अपनी स्पीकिंग दे विच बहुत ज़्यादा हैल्पफुल होणगियां। सो सारी वीडियो ध्यान नाल सुननी राजे, बहुत ज़्यादा लेंथी वीडियो नहीं होगी, एक्सप्लेनेटिव वीडियो आ, थोड़े टाइम की वीडियो, पर तुहानूं बहुत ज़्यादा इहदे नाल स्पीकिंग दे विच तुहानूं हेल्प मिलेगी। सो टिप्स वाल चलते राजे, सब तो पहली टिप आई राजे, मेनटेन योर पोस्चर वाइल सिटिंग। यस, थोड़ा पोस्चर बच्चे स्पीकिंग दे विच जो तुसी अपीयर हो रहे हो, अपने रियल एग्जामीनर को तुसी स्पीकिंग देने जा रहे हो, तो थोड़ा पोस्चर आ जिहड़ा, थोड़ी बॉडी लैंग्वेज आ, वह बहुत ज़्यादा मैटर करती हैगी। थोनों एग्जामीनर सिट डाउन करने के लिए कह रहा, बैठने के लिए कह रहा, तो तुसी जिहड़ी चेयर पर बैठना उहनूं कदे भी ड्रैग ना करो, खिचो ना अपनी चेयर नूं, जस्ट सिंपली सिट ऑन डैट चेयर, वो चेयर पर बैठो, तो कदे भी राजे लाइक दिस बैक स्टैप, ऐसा बैक टैप करके नहीं बहना है कि बैक आप पिछे नूं आप बैक डाउन होकर बहना गा, जस्ट मेनटेन योर बॉडी लैंगुएज जस्ट लाइक दिस, इस तरह बैठो राजे। ये इंप्रैशन होंगे एक अपने बॉडी लैंगुएज का इंप्रैशन होंगे, जो कोई आप फॉरन लैंगुएज न बोलना गा या किसी अगे आप कोई कन्वरसेशन करनी हैगी, ये बहुत ज़्यादा इंपॉर्टेंट होंगे गा। ये एक कॉन्फिडेंस से एक एग्जामीनर इंप्रैसिव फीलिंग आती है कि बच्चा बहुत ज़्यादा मेमोरेटिव है। आप बैठ रहे, आप डायरैक्ट सिंपली बैठ रहे हैं अपनी चेयर के उपर, आप कंफर्टेबल भी फील करेंगे, प्लस एग्जामीनर भी अपने तो इंप्रैस होगा। सो ये टिप ध्यान दे विच रखनी है राजे, कि कदे भी पोस्चर आ जिहड़ा अपना उन्हूं खराब नहीं करना, पोस्चर अपना मेनटेन करके रखो जो तुसीं स्पीकिंग देने जा रहे होंगे, जस्ट सिट स्ट्रेट स्टेटली बैठो बच्चे, कोई बैक डाउन होकर नहीं बहना है, किसी ने इस तरह नहीं बहना है। एंड मोस्ट इंपॉर्टेंट थिंग, कभी भी क्रॉस्ड लैग के नहीं बहना है, कि एक लत के उपर आप दूसरी लैग क्रॉस करके रख ली, उस पोस्चर के बच्चे आप कदे भी नहीं बहना। सो ये पहली टिप सी। सैकेंड टिप है जी, बी पोलाइट। बी पोलाइट का मीनिंग की होया, हम बी पोलाइट की, अपन एग्जामीनर क्वेश्चन पुट आउट कर रहा, कई बार बाय चांस अपन क्वेश्चन नहीं समझ आ रहा, तो आप एग्जामीनर नाल रूड नहीं होना है, नो आई डोंट अंडरस्टैंड योर क्वेश्चन, आप इस तरह रूड नहीं बोलना बच्चे, क्योंकि अपना एग्जाम है, एग्जामीनर ने अपन बैंड स्कोर देना गा अपनी स्पीकिंग दे बेसिस दे उपर। कोई अपन एग्जामीनर क्वेश्चन पुट आउट कर रहा कि वेयर डू यू कम फ्रॉम या व्हाट आर योर हॉबीज, नो आई डू नॉट अंडरस्टैंड योर क्वेश्चन, प्लीज रिपीट, इस टाइप के विच राजे आप बोलना नहीं। आप उस लैंगुएज दे विच इंग्लिश लैंग्वेज आप कर रहे हैं, आप टैसट दे रहे हैं, एक इंटरनेशनल टैसट जो अपनी लाइफ में चेंज कर सकता गा, आप टैसट दे रहे हैं, वो आप करना गा जो अपन कोई क्वेश्चन नहीं समझ आ रहा, तो सॉरी सर कैन यू प्लीज रिपीट योर क्वेश्चन, आप एक पोलाइट वे दे बोलना बच्चे, जिथे एग्जामीनर भी इंप्रैसिव फील होगा कि बच्चा बहुत ज़्यादा मैनरेटिव है, मैनर के बोल रहा, कितने आप एक रूड होकर बोलना कि नो आई डू नॉट अंडरस्टैंड योर क्वेश्चन, ये आप एक रूड के बोल पे, एक सेम लाइन आप बोल पे, सॉरी सर कैन यू प्लीज रिपीट योर क्वेश्चन, एक पोलाइट वे हो गया बच्चे अपने स्पीकिंग दे विच, सारे सेंटेंस बोलने पोलाइट वे दे विच बोलो,
ਫੀਲਿੰਗ ਜ਼ਰੂਰ ਐਡ ਕਰੋ ਆਪਣੇ ਆਨਸਰ ਦੇ ਵਿੱਚ। ਇਹ ਨਹੀਂ ਕਰਨਾ ਹੈਗਾ ਕਿ ਅਸੀਂ ਇੱਕੋ ਟੋਨ ਦੇ ਵਿੱਚ ਬੋਲ ਰਹੇ ਹਾਂਗੇ। ਸੋ ਬੀ ਪੋਲਾਈਟ ਵੈਨ ਯੂ ਆਰ ਗਿਵਿੰਗ ਯੂਅਰ ਆਨਸਰਸ ਔਰ ਵੈਨ ਯੂ ਆਰ ਆਸਕਿੰਗ ਕੁਐਸਚਨਸ ਟੂ ਦਾ ਐਗਜ਼ਾਮੀਨਰ। ਸੋ ਆਲਵੇਜ਼ ਬੀ ਪੋਲਾਈਟ, ਇਹ ਚੀਜ਼ ਮੋਸਟ ਇੰਪੋਰਟੈਂਟ ਆ ਬੱਚੇ ਸਪੀਕਿੰਗ ਦੇ ਵਿੱਚ। ਥਰਡ ਪੇਪਰ ਹੈ ਜੀ ਬੀ ਫੋਰਮਲ। ਫੋਰਮਲ ਅਤੇ ਇਨਫੋਰਮਲ ਕੀ ਹੁੰਦਾ ਬੱਚੇ? ਬਹੁਤ ਸਾਰੇ ਬੱਚਿਆਂ ਨੂੰ ਕਨਫਿਊਜ਼ਨਸ ਨੇ ਕਿ ਫੋਰਮਲ ਕੀ ਹੁੰਦਾ, ਇਨਫੋਰਮਲ ਕੀ ਹੁੰਦਾ। ਇੱਕ ਆਇਲਟਸ ਕੀ ਆ ਬੱਚੇ? ਇੱਕ ਇੰਟਰਨੈਸ਼ਨਲ ਲੈਵਲ ਦਾ ਟੈਸਟ ਆ ਜਿਹਨੂੰ ਆਪਾਂ ਬੈਂਡ ਸਕੋਰ ਕਰਕੇ ਉਹਦਾ ਸਰਟੀਫਿਕੇਟ ਆ ਜਿਹੜਾ ਉਹ ਆਪਾਂ ਨੂੰ ਫੋਰਨ ਸਟੱਡੀਜ਼ ਦੇ ਵਿੱਚ ਆਪਣੇ ਵੀਜ਼ਾ ਦੇ ਵਿੱਚ ਬਹੁਤ ਹੈਲਪ ਕਰਦਾ। ਮੇਨ ਪਾਰਟ ਹੀ ਆਪਣਾ ਸਰਟੀਫਿਕੇਟ ਆਇਲਟਸ ਦਾ। ਸੋ ਬੀ ਫੋਰਮਲ ਦਾ ਮੀਨਿੰਗ ਕੀ ਹੋਇਆ? ਜਦੋਂ ਆਪਾਂ ਨੂੰ ਐਗਜ਼ਾਮੀਨਰ ਕੁਐਸਚਨ ਪੁੱਛ ਰਹੇ ਨੇਗੇ, ਲਾਈਕ ਮੈਂ ਐਗਜ਼ਾਮੀਨਰ ਜਾਂ ਮੈਂ ਆਪਣਾ ਐਗਜ਼ਾਮ ਦੇਣ ਜਾ ਰਿਹਾ, ਐਗਜ਼ਾਮੀਨਰ ਨੇ ਮੈਨੂੰ ਕੁਐਸਚਨ ਪੁੱਛਿਆ ਕਿ ਹਾਓ ਆਰ ਯੂ, ਉਹ ਕਹਿੰਦਾ ਆਮ ਕੂਲ ਡੂਡ, ਆਮ ਕੂਲ ਸਰ, ਆਮ ਵੈਰੀ ਗੁੱਡ। ਇਹ ਚੀਜ਼ਾਂ ਕੀ ਮੀਨਿੰਗ ਸੇਮ ਆ ਰਾਜੀ ਕਿ ਆਈ ਐਮ ਗੁੱਡ, ਆਈ ਐਮ ਫਾਈਨ, ਕਿ ਮੈਂ ਬਹੁਤ ਵਧੀਆ ਹਾਂ। ਮੀਨਿੰਗ ਬਹੁਤ ਜ਼ਿਆਦਾ ਸੇਮ ਸਿਮਿਲਰ ਮੀਨਿੰਗ ਬਣ ਰਿਹਾ ਉਹਦਾ, ਬਟ ਉਹ ਚੀਜ਼ ਕੀ ਹੋ ਗਈ? ਫੋਰਮਲ ਲੈਂਗੁਏਜ ਨਹੀਂ ਹੈਗੀ, ਆਪਾਂ ਇਨਫੋਰਮਲ ਬੋਲ ਰਹੇ ਹੈਗੇ ਯਾਰ ਕੂਲ ਡੂਡ ਆਈ ਐਮ ਗੁੱਡ। ਇਹ ਆ ਗਈ ਆਪਣੀ ਇਨਫੋਰਮਲ। ਜੇ ਆਪਾਂ ਨੂੰ ਐਗਜ਼ਾਮੀਨਰ ਕੁਐਸਚਨ ਪੁੱਛ ਰਿਹਾ ਨਾ ਕਿ ਹਾਓ ਆਰ ਯੂ, ਇਸਕੋ ਵੈਲ ਆਮ ਫਾਈਨ ਸਰ, ਆਈ ਐਮ ਗੁੱਡ ਸਰ, ਤਾਂ ਫੋਰਮਲ ਲੈਂਗੁਏਜ ਆਪਾਂ ਯੂਜ ਕਰਨੀ ਆ ਬੱਚੇ। ਬ੍ਰਿਟਿਸ਼ ਏਸੈਂਟ ਜਾਂ ਆਪਾਂ ਬ੍ਰਿਟਿਸ਼ ਟੱਚ ਦੇ ਕੇ ਆਪਣੀ ਸਪੀਕਿੰਗ ਨਹੀਂ ਦੇਣੀ, ਫੋਰਮਲ ਟੱਚ ਦੇ ਵਿੱਚ ਆਪਾਂ ਰਹਿ ਕੇ ਜਿਹੜੇ ਆਪਣੇ ਕੁਐਸਚਨ ਦੇ ਆਨਸਰਸ ਹੈਗੇ ਆਪਾਂ ਉਹ ਦੇਣੇ ਆਗੇ। ਹੁਣ ਸੇਮ ਇੱਕ ਐਗਜ਼ਾਮਪਲ ਤੁਹਾਨੂੰ ਹੋਰ ਦਿੰਦਾ। ਐਗਜ਼ਾਮੀਨਰ ਆਪਾਂ ਨੂੰ ਕੁਐਸਚਨ ਪੁੱਛ ਰਿਹਾ ਕਿ ਵਿਚ ਇਜ਼ ਯੋਰ ਫੇਵਰੇਟ ਹਿਲ ਸਟੇਸ਼ਨ ਜਾਂ ਵਿਚ ਇਜ਼ ਯੋਰ ਫੇਵਰੇਟ ਪਿਕਨਿਕ ਡੈਸਟੀਨੇਸ਼ਨ। ਤੂੰ ਕਿਹਾ ਯਾਰ ਮਾਈ ਫੇਵਰੇਟ ਡੈਸਟੀਨੇਸ਼ਨ ਇਜ਼ ਸ਼ਿਮਲਾ। ਇਸ ਤਰ੍ਹਾਂ ਨਹੀਂ ਬੋਲਣਾ ਰਾਜੇ, ਫੋਰਮਲ ਟੱਚ ਦੇ ਬੋਲੋ ਕਿ ਵੈਲ ਦੇਰ ਆਰ ਨੰਬਰ ਆਫ ਪਿਕਨਿਕ ਡੈਸਟੀਨੇਸ਼ਨ ਬਟ ਮਾਈ ਫੇਵਰੇਟ ਇਜ਼ ਚੰਡੀਗੜ੍ਹ, ਵੈਲ ਵਿਚ ਐਵਰ ਸਿਟੀ ਯੂ ਹੈਵ ਟੂ ਸਪੀਕ। ਉਹ ਤੁਸੀਂ ਆਨਸਰ ਆ ਜਿਹੜਾ ਇੱਕ ਫੋਰਮਲ ਲੈਂਗੁਏਜ ਦੇ ਵਿੱਚ ਦੇਣਾਗਾ। ਥਰਡ ਟਿਪਸ ਹੋ ਗਈਆਂ ਰਾਜੇ। ਫੋਰਥ ਟਿਪ ਕੀ ਹੈ ਰਾਜੇ? ਕਿ ਡੂ ਨੋਟ ਗਿਵ ਸ਼ੋਰਟ ਆਨਸਰਸ। ਸ਼ੋਰਟ ਆਨਸਰਸ ਨਹੀਂ ਦੇਣੇ ਬੱਚੇ, ਆਪਾਂ ਐਕਸਪਲੇਨ ਕਰਨਾ ਆਪਣੇ ਆਨਸਰਸ ਨੂੰ। ਸ਼ੋਰਟ ਆਨਸਰ ਤੋਂ ਮੀਨਿੰਗ ਕੀ ਹੋਇਆ? ਐਗਜ਼ਾਮੀਨਰ ਨੇ ਆਪਾਂ ਨੂੰ ਕੁਐਸਚਨ ਪੁੱਛਿਆ, ਲਾਈਕ ਐਗਜ਼ਾਮੀਨਰ ਮੈਨੂੰ ਕੁਐਸਚਨ ਪੁੱਛਿਆ ਕਿ ਵੇਅਰ ਡੂ ਯੂ ਕਮ ਫਰੋਮ, ਬਣਾਈ ਸਰ ਬਰਨਾਲਾ। ਬਟ ਇਹ ਆਪਾਂ ਐਕਸਪਲੇਨ ਨਹੀਂ ਨਾ ਕੀਤਾ ਕੁਐਸਚਨ ਨੂੰ, ਇਹਦੇ ਨਾਲ ਆਪਣੇ ਬੈਂਡ ਸਕੋਰ ਕਿਸ ਤਰ੍ਹਾਂ ਆਉਣਗੇ? ਬੈਂਡ ਸਕੋਰ ਕਦੋਂ ਆਉਣਗੇ ਬੱਚੇ? ਜਦੋਂ ਆਪਾਂ ਕੁਐਸਚਨ ਰੀਫਰੇਸ ਕਰਾਂਗੇ, ਕੁਐਸਚਨ ਨੂੰ ਐਕਸਪਲੇਨ ਕਰਾਂਗੇ। ਹੁਣ ਸਿੰਪਲੀ ਕੁਐਸਚਨ ਪੁੱਛਿਆ ਕਿ ਵੇਅਰ ਡੂ ਯੂ ਕਮ ਫਰੋਮ, ਇੱਕ ਸਾਈਡ ਆਪਾਂ ਟੂ ਸਾਈਡ ਦੇ ਕੁਐਸਚਨ, ਇੱਕ ਸਾਈਡ ਆਪਾਂ ਸ਼ੋਰਟ ਆਨਸਰ ਦਿੱਤਾ ਕਿ ਫਰੋਮ ਬਰਨਾਲਾ। ਥਰਡ ਕੀ ਆ? ਤੁਸੀਂ ਕਹਿ ਦੋ ਆਈ ਐਮ, ਵੈਲ ਆਈ ਐਮ ਫਰੋਮ ਬਰਨਾਲਾ ਸਿਟੀ ਵਿਚ ਇਜ਼ ਇਨ ਪੰਜਾਬ ਸਟੇਟ। ਇੱਕ ਆਪਣਾ ਕੁਐਸਚਨ ਬੱਚੇ, ਇੱਕ ਆਪਾਂ ਸ਼ੋਰਟ ਆਨਸਰ ਦਿੱਤਾ, ਇੱਕ ਆਪਾਂ ਲੌਂਗ ਆਨਸਰ ਦਿੱਤਾ। ਹੁਣ ਤੁਹਾਨੂੰ ਫਿਰ ਪੁੱਛ ਰਿਹਾ, ਸਿਮੀਲਰ ਕੁਐਸਚਨ ਆ ਰਿਹਾ ਕਿ ਵਿਚ ਇਜ਼ ਯੋਰ ਫੇਵਰੇਟ ਹਿਲ ਸਟੇਸ਼ਨ ਜਾਂ ਵਿਚ ਇਜ਼ ਯੋਰ ਫੇਵਰੇਟ ਪਲੇਸ ਟੂ ਗੋ ਔਨ ਅ ਪਿਕਨਿਕ। ਆਪਾਂ ਸਿੰਪਲੀ ਬੋਲ ਸ਼ਿਮਲਾ, ਮਨਾਲੀ, ਇਹ ਸ਼ੋਰਟ ਆਨਸਰ ਦਾ। ਕਿੱਥੇ ਆਪਾਂ ਬੋਲਣਾ ਕਿ ਵੈਲ ਪਿਕਨਿਕ ਡੈਸਟੀਨੇਸ਼ਨ ਆਰ ਦਾ ਬੈਸਟ ਫੋਰ ਰਿਲੈਕਸੇਸਿੰਗ ਆਰ ਸੈਲਫ, ਆਈ ਐਮ ਵਨ ਆਫ ਦੈਮ ਹੂ ਲਾਈਕ ਟੂ ਗੋ ਔਨ ਪਿਕਨਿਕ ਐਂਡ ਮਾਈ ਫੇਵਰੇਟ ਡੈਸਟੀਨੇਸ਼ਨ ਇਜ਼ ਮਨਾਲੀ। ਕੁਐਸਚਨ ਐਕਸਪਲੇਨ ਕੀਤਾ, ਕੁਐਸਚਨ ਰੀਫਰੇਸ ਕੀਤਾ, ਕੁਐਸਚਨ ਦੇ ਵਿੱਚ ਆਪਾਂ ਫੀਲਿੰਗ ਐਡ ਕੀਤੀ, ਤਾਂ ਉਹਦੇ ਨਾਲ ਆਪਣਾ ਕੀ ਹੋਊਗਾ ਬੱਚੇ? ਬੈਂਡ ਸਕੋਰ ਆ ਜਿਹੜਾ ਉਹ ਅਪ ਹੁੰਦਾ ਗਾ, ਕਿਉਂਕਿ ਆਪਾਂ ਕੁਐਸਚਨ ਨੂੰ ਐਕਸਪਲੇਨ ਕਰ ਰਹੇ ਹਾਂਗੇ। ਸੋ ਇਹ ਧਿਆਨ ਦੇ ਵਿੱਚ ਰੱਖਣਾ ਗਾ ਬੱਚੇ, ਕਦੇ ਵੀ ਸ਼ੋਰਟ ਆਨਸਰ ਆਪਣੀ ਸਪੀਕਿੰਗ ਦੇ ਡਿਊਰਿੰਗ ਤੁਸੀਂ ਨਹੀਂ ਦੇਣੇ ਹੈਗੇ, ਕਦੇ ਵੀ ਸ਼ੋਰਟ ਆਨਸਰ ਦਾ ਯੂਜ ਨਹੀਂ ਕਰਨਾ ਹੈਗਾ। ਸੋ ਨੈਕਸਟ ਆਪਣੀ ਫਿਫਥ ਟਿਪ ਕੀ ਆਊਗੀ ਬੱਚੇ? ਕਿ ਡਰੈਸ ਕੋਡ ਆਪਣਾ, ਡਰੈਸ ਕੋਡ ਤੇ ਡਰੈਸ ਸੈਂਸ। ਫਸਟ ਆਫ ਆਲ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ ਬੱਚੇ, ਆਪਣੇ ਡਰੈਸ ਕੋਡ ਦਾ, ਆਪਣੀ ਡਰੈਸਿੰਗ ਸੈਂਸ ਦਾ ਸਪੀਕਿੰਗ ਦੇ ਵਿੱਚ ਬੈਂਡ ਸਕੋਰ ਦੇ ਨਾਲ ਕੋਈ ਵੀ ਮਤਲਬ ਨਹੀਂ ਹੈਗਾ। ਜੇ ਆਪਾਂ ਕਹਿ ਦਈਏ ਆਪਾਂ ਫੋਰਮਲ ਪਾ ਕੇ ਚੱਲ ਜਾਂਗੇ ਆਪਣੇ ਬੈਂਡ ਸਕੋਰ ਵੱਧ ਜਾਣਗੇ, ਆਪਾਂ ਜੀਨਸ ਪਾ ਕੇ ਚੱਲ ਜਾਂਗੇ ਕਰ ਜਾਂਗੇ, ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ ਬੱਚੇ। ਮੈਟਰ ਕੀ ਕਰਦਾ ਗਾ? ਸਪੀਕਿੰਗ ਦੇ ਡਿਊਰਿੰਗ ਆਪਣਾ ਇੰਪਰੈਸ਼ਨ, ਆਪਾਂ ਫਸਟ ਇੰਪਰੈਸ਼ਨ ਕੀ ਦੇ ਰਹੇ ਹਾਂ ਐਗਜ਼ਾਮੀਨਰ ਨੂੰ। ਹੁਣ ਆਪਾਂ ਇੱਕ ਫੋਰਮਲ ਡਰੈਸ ਦੇ ਵਿੱਚ ਜਾ ਰਹੇ ਹਾਂ ਬੱਚੇ, ਫੋਰਮਲ ਟਰਾਊਜ਼ਰ ਸ਼ਰਟ ਪਾ ਕੇ ਜਾ ਰਹੇ ਹਾਂਗੇ, ਐਗਜ਼ਾਮੀਨਰ ਨੂੰ ਇੰਪਰੈਸਿਵ ਫੀਲਿੰਗ ਆਉਂਦੀ ਆ ਕਿ ਬੱਚੇ ਦੀਆਂ ਲੁੱਕਸ ਬਹੁਤ ਵਧੀਆ ਨੇ, ਬੱਚਾ ਬਹੁਤ ਫੋਰਮਲ ਆ। ਜੀਨਸ ਨੂੰ ਵੀ ਅਵੋਇਡ ਕਰੋ ਜਿੰਨਾ ਅਵੋਇਡ ਕਰ ਸਕਦੇ ਹੋ, ਜੀਨਸ ਨੂੰ ਅਵੋਇਡ ਕਰੋ। ਬੋਇਜ਼ ਹੈਗੇ ਉਹ ਵੀ ਆਪਣੇ ਫੋਰਮਲ ਕੱਪੜੇ ਪਾਓ, ਪੈਂਟ ਸ਼ਰਟ ਪਾਓ, ਪ੍ਰੋਪਰਲੀ ਜਿਹੜਾ ਡਰੈਸ ਕੋਡ ਆਪਣਾ ਉਹਨੂੰ ਰੱਖੋ। ਇਹਦੇ ਨਾਲ ਆਪਣਾ ਬੈਂਡ ਸਕੋਰ ਨਹੀਂ ਵਧਣਾ, ਬਟ ਐਗਜ਼ਾਮੀਨਰ ਨੂੰ ਇੱਕ ਇੰਪਰੈਸ ਕਰਨ ਦਾ ਵੇ ਹੁੰਦਾ ਬੱਚੇ ਕਿ ਆਪਾਂ ਕਿਸ ਵੇ ਦੇ ਵਿੱਚ ਡਰੈਸ ਹੋ ਕੇ ਆ ਜਾਂਗੇ। ਸੋ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਆਪਣਾ ਡਰੈਸ ਕੋਡ। ਬਹੁਤ ਸਾਰੀ ਜਵੈਲਰੀ ਨਹੀਂ ਪਾਉਣੀ ਹੈਗੀ, ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਬਹੁਤ ਸਾਰੀ ਜਵੈਲਰੀ ਪਾ ਕੇ ਜਾਣਾਗਾ, ਆਪਾਂ ਉੱਥੇ ਕੋਈ ਵਿਆਹ ਨਹੀਂ ਹੈਗਾ ਆਪਣਾ, ਰਾਈਟ? ਆਪਾਂ ਸਪੀਕਿੰਗ ਦੇਣ ਜਾ ਰਹੇ ਹਾਂ, ਨੋਰਮਲ ਵੇ ਦੇ ਵਿੱਚ ਜਾਓ, ਜਸਟ ਫੋਰਮਲ ਕਲੋਥਿੰਗ ਪਾ ਕੇ।
ਉਹਦੇ ਨਾਲ ਬਹੁਤ ਜ਼ਿਆਦਾ ਇੰਪ੍ਰੈਸ ਹੁੰਦੇ ਨੇ ਐਗਜ਼ਾਮੀਨਰ ਕਿ ਬੱਚਾ ਫਾਰਮਲ ਦੇ ਵਿੱਚ ਆ ਰਿਹਾ ਹੈਗਾ। ਸੋ ਨੈਕਸਟ ਕੀ ਹੈ ਰਾਜੇ, ਯੂਜ਼ ਐਕਸਪਲਾਨੇਟਿਵ ਵਰਡਸ, ਐਕਸਪਲੇਨ ਕਰੋ ਵਰਡਸ ਨੂੰ, ਜਿਹੜੇ ਆਪਾਂ ਜ਼ਿਆਦਾ ਵਰਡ ਜਿਹੜੇ ਸਨੋਨੀਮਸ ਆਪਾਂ ਯੂਜ਼ ਕਰਦੇ ਹਾਂ, ਰਾਈਟ, ਇੰਪੋਰਟੈਂਟ ਦੀ ਜਗ੍ਹਾ ਆਪਾਂ ਕਹਿ ਸਕਦੇ ਹਾਂਗੇ, ਅਲੱਗ ਅਲੱਗ ਡਿਫਰੈਂਟ ਡਿਫਰੈਂਟ ਸਨੋਨੀਮਸ ਨੇ ਜਿਹੜੇ ਆਪਾਂ ਉਹ ਯੂਜ਼ ਕਰ ਸਕਦੇ ਹਾਂਗੇ। ਸਿੰਪਲ ਜਿੱਥੇ ਆਪਾਂ ਗੁੱਡ ਕਹਿਣਾ, ਜਿੱਥੇ ਆਪਾਂ ਕਹਿਣਾ ਯੈਸ, ਤੁਸੀਂ ਉੱਥੇ ਕਹਿ ਸਕਦੇ ਹੋ ਓਬਵੀਅਸਲੀ, ਨੋ ਕਹਿਣਾ ਡੈਫੀਨੇਟਲੀ ਨੋਟ। ਇਹ ਜਿਹੜੇ ਸੈਟ ਆਫ ਵਰਡਸ ਆ ਰਾਜੇ, ਡਿਸਕ੍ਰਿਪਟਿਵ ਵਰਡਸ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂਗੇ, ਉਹ ਆਪਾਂ ਨੂੰ ਹੈਲਪ ਕਰਦੇ ਨੇਗੇ, ਕਿਉਂਕਿ ਆਪਾਂ ਉਹਦੇ 'ਚ ਸਨੋਨੀਮ ਦਿਖਾ ਰਹੇ ਹਾਂ, ਆਪਾਂ ਵੋਕੈਬ ਦਿਖਾ ਰਹੇ ਹਾਂਗੇ ਆਪਣੀ, ਤਾਂ ਉਹਦੇ ਨਾਲ ਆਪਣੇ ਬੈਂਡ ਸਕੋਰ ਆ ਜਿਹੜੇ ਉਹ ਯੂਜ਼ਲੀ ਅਪ ਹੁੰਦੇ ਹੀ ਹੁੰਦੇ ਨੇ। ਸੋ ਜਿਹੜੇ ਆਪਾਂ ਕਹਿ ਦਿੰਦੇ ਹਾਂ ਗੁੱਡ, ਬੈਟਰ, ਬੈਸਟ, ਇਹ ਵਰਡਸ ਨੂੰ ਥੋੜ੍ਹਾ ਜਿਹਾ ਨਿਗਲੈਕਟ ਕਰਕੇ ਤੁਸੀਂ ਡਿਸਕ੍ਰਿਪਟਿਵ ਵਰਡਸ ਨੂੰ ਚੂਜ਼ ਕਰੋ। ਸਮਝ ਰਹੇ ਹੋ ਨਾ ਕਿ ਡਿਸਕ੍ਰਿਪਟਿਵ ਮਤਲਬ ਐਕਸਪਲੇਨੇਟਿਵ ਵਰਡਸ ਨੂੰ ਯੂਜ਼ ਕਰੋ, ਜਿਹਦੇ ਨਾਲ ਆਪਣੀ ਸਪੀਕਿੰਗ ਹੈ ਜਿਹੜੀ ਉਹ ਇਫੈਕਟਿਵ ਬਣ ਸਕੇ। ਹੁਣ ਜਿੱਥੇ ਆਪਾਂ ਯੈਸ ਕਹਿਣਾ, ਆਪਾਂ ਸਿੰਪਲੀ ਕਹਿ ਰਹੇ ਹਾਂ ਯਾਰ, ਉਹਨੇ ਕਿਹਾ, ਐਗਜ਼ਾਮੀਨਰ ਨੇ ਆਪਾਂ ਨੂੰ ਕੁਐਸਚਨ ਪੁੱਛਿਆ, ਡੂ ਯੂ ਲਾਈਕ ਰੀਡਿੰਗ, ਯੈਸ ਆਈ ਲਾਈਕ, ਓਬਵੀਅਸਲੀ ਸਰ ਆਈ ਲਾਈਕ ਰੀਡਿੰਗ, ਇਟ ਹੈਲਪਸ ਮੀ ਅਲੋਟ। ਇੱਕ ਕੁਐਸਚਨ ਨੂੰ ਆਨਸਰ ਕਰਨ ਦਾ ਵੇ ਆ ਬੱਚੇ, ਕਿ ਕਿਸ ਤਰ੍ਹਾਂ ਆਪਾਂ ਆਨਸਰ ਕਰ ਸਕਦੇ ਹਾਂ ਕੁਐਸਚਨ ਨੂੰ। ਸੋ ਆਲਵੇਜ਼ ਜਿਹੜੇ ਡਿਸਕ੍ਰਿਪਟਿਵ ਵਰਡਸ ਨੇ ਉਹਨਾਂ ਨੂੰ ਆਪਾਂ ਯੂਜ਼ ਕਰਨਾ ਗਾ ਆਪਣੀ ਸਪੀਕਿੰਗ ਦੇ ਡਿਊਰਿੰਗ, ਤਾਂ ਕਿ ਆਪਾਂ ਨੂੰ ਬਹੁਤ ਜ਼ਿਆਦਾ ਹੈਲਪ ਮਿਲੇ ਆਪਣੇ ਬੈਂਡ ਸਕੋਰ ਨੂੰ ਅਪ ਕਰਨ ਦੇ ਵਿੱਚ, ਕਿਉਂਕਿ ਆਪਾਂ ਡਿਫਰੈਂਟ ਸੈਟ ਆਫ ਕੁਐਸਚਨ ਦੇ ਆਨਸਰ ਦੇਣੇ ਆ, ਡਿਫਰੈਂਟ ਵਰਡਸ ਆਪਾਂ ਲਰਨ ਕਰਾਂਗੇ, ਵੋਕੈਬਲਰੀ ਆਪਣੇ ਕੋਲ ਹੋਊਗੀ, ਰੇਂਜ ਆਫ ਵੋਕੈਬਲਰੀ ਵਰਡਸ ਆਪਣੇ ਕੋਲ ਹੋਣਗੇ, ਤਾਂ ਆਪਣੀ ਸਪੀਕਿੰਗ ਹੈ ਜਿਹੜੀ ਉਹ ਬਹੁਤ ਜ਼ਿਆਦਾ ਬੈਸਟ ਰਹੂਗੀ। ਸੋ ਇਹ ਹੋ ਗਿਆ ਰਾਜੇ। ਦੈਨ ਨੈਕਸਟ ਟਿਪ ਆ ਰਾਜੇ ਆਪਣੀ ਸਪੀਕ ਕਲੀਅਰਲੀ। ਕਲੀਅਰਲੀ ਦਾ ਮੀਨਿੰਗ ਕੀ ਹੋਇਆ ਬੱਚੇ, ਕਿ ਕਲੀਅਰਲੀ ਕਿਸ ਤਰ੍ਹਾਂ ਬੋਲਣਾ, ਮੂੰਹ ਦੇ ਵਿੱਚ ਨਹੀਂ ਬੋਲਣਾ ਹੈਗਾ। ਆਪਣੇ ਐਗਜ਼ਾਮੀਨਰ ਕੁਐਸਚਨ ਪੁੱਛ ਰਿਹਾ, ਵਟ ਯੂ ਆਰ ਕੋਲਿੰਗ, ਕਲੀਅਰ ਬੋਲੋ ਬੱਚੇ, ਉੱਥੇ ਐਗਜ਼ਾਮੀਨਰ ਨੂੰ ਅੰਡਰਸਟੈਂਡ ਹੋਣਾ ਚਾਹੀਦਾ ਕਿ ਤੁਸੀਂ ਕੀ ਚੀਜ਼ ਬੋਲ ਰਹੇ ਹੋ। ਬ੍ਰਿਟਿਸ਼ ਏਸ਼ੀਅਨਟ ਨਹੀਂ ਯੂਜ਼ ਕਰੋ, ਯਾ ਆਮ ਦਿਸ ਆਮ ਦੈਟ, ਉਹ ਚੀਜ਼ਾਂ ਅਵੋਇਡ ਕਰੋ ਬੱਚੇ ਆਪਣੀ ਸਪੀਕਿੰਗ ਦੇ ਵਿੱਚ। ਆਪਾਂ ਕੋਈ ਪ੍ਰੋਪਰ ਅੰਗਰੇਜ਼ ਥੋੜ੍ਹੀ ਨਾ ਬਣ ਰਹੇ, ਉੱਥੇ ਜਾਲੀ ਅੰਗਰੇਜ਼ ਨਹੀਂ ਬਣਨਾ ਆਪਾਂ। ਆਪਾਂ ਕਰਨਾ ਕੀ ਹੈਗਾ, ਆਪਣੀ ਸਪੀਕਿੰਗ ਦੇਣੀ ਆ, ਬੈਂਡ ਸਕੋਰ ਲੈ ਕੇ ਆਉਣੇ ਨੇਗੇ। ਸੋ ਸਪੀਕ ਕਲੀਅਰਲੀ, ਬਹੁਤ ਜ਼ਿਆਦਾ ਕਲੀਅਰ ਵਰਡਸ ਦੇ ਵਿੱਚ ਆਪਣੇ ਆਨਸਰ ਦਿਓ, ਜੋ ਐਗਜ਼ਾਮੀਨਰ ਨੂੰ ਈਜ਼ੀਲੀ ਅੰਡਰਸਟੈਂਡ ਹੋ ਸਕਣ, ਰਾਈਟ। ਨੈਕਸਟ ਆਪਣੀ ਹੈ ਰਾਜੇ ਟਿਪ ਆ ਜਿਹੜੀ 9th ਨੰਬਰ ਟਿਪ ਹੈਗੀ, ਉਹਨੂੰ ਆਪਾਂ ਕਹਿਣਾ ਸਪੀਕ ਲਾਊਡਲੀ। ਸਪੀਕ ਲਾਊਡਲੀ, ਆਡੀਬਲ ਵੋਇਸ ਦੇ ਵਿੱਚ ਬੋਲੋਗੇ, ਐਗਜ਼ਾਮੀਨਰ ਨੂੰ ਆਪਣੇ ਕੁਐਸਚਨ ਆ ਜਿਹੜੇ ਆਡੀਬਲ ਨੇਗੇ, ਹੀਅਰੇਬਲ ਨੇਗੇ। ਹੁਣ ਸਪੀਕ ਲਾਊਡਲੀ ਕਿਵੇਂ ਰਾਜੇ, ਆਪਾਂ ਕੁਐਸਚਨ ਆਪਾਂ ਨੂੰ ਆਨਸਰ ਦੇ ਰਹੇ ਹਾਂ, ਆਪਾਂ ਉੱਚੀ ਬੋਲੋ। ਕਿਉਂ? ਕਿਉਂਕਿ ਉੱਥੇ ਰਾਜੇ ਸਪੀਕਿੰਗ ਦੇ ਵਿੱਚ ਆਪਣੀ ਰਿਕਾਰਡਿੰਗ ਹੁੰਦੀ ਹੈਗੀ, ਪ੍ਰੋਪਰ ਆਪਣੀ ਸਪੀਕਿੰਗ ਰਿਕਾਰਡ ਹੋ ਰਹੀ ਹੁੰਦੀ ਆ। ਐਗਜ਼ਾਮੀਨਰ ਨੇ ਬੈਂਡ ਸਕੋਰ ਦੇ ਤੇ, ਦੈਨ ਉਹ ਨੈਕਸਟ ਲੈਵਲ ਤੇ ਜਾਊਗੀ ਐਗਜ਼ਾਮੀਨਰ ਕੋਲ, ਉਹਨੇ ਵੀ ਸੁਣਨੀ ਹੈਗੀ, ਉਹਨੇ ਵੀ ਆਪਣੀ ਵੋਇਸ ਆ ਜਿਹੜੀ ਉਹ ਸੁਣਨੀ ਹੈਗੀ, ਸੁਣ ਕੇ ਆਪਾਂ ਨੂੰ ਬੈਂਡ ਸਕੋਰਸ ਦੇਣੇ ਨੇ। ਸੋ ਆਵਾਜ਼ ਆ ਜਿਹੜੀ ਆਪਣੀ ਉਹਨੂੰ ਉੱਚੀ ਰੱਖੋ, ਕਲੀਅਰਲੀ ਬੋਲੋ, ਤਾਂ ਕਿ ਉਹ ਜਿਹੜੀ ਰਿਕਾਰਡਿੰਗ ਦੇ ਵਿੱਚ ਪ੍ਰੋਪਰਲੀ ਰਿਫਲੈਕਟ ਕਰ ਸਕੇ ਕਿ ਬੱਚੇ ਦੀ ਸਪੀਕਿੰਗ ਬਹੁਤ ਜ਼ਿਆਦਾ ਬੈਸਟ ਆ, ਸਾਨੂੰ ਹੀਅਰਿੰਗ ਪ੍ਰੋਬਲਮ ਨਹੀਂ ਹੈਗੀ ਕੋਈ। ਸੋ ਇਹ ਚੀਜ਼ ਧਿਆਨ ਦੇ ਵਿੱਚ ਰੱਖਣੀ ਕਿ ਸਪੀਕ ਲਾਊਡਲੀ ਐਂਡ ਕਲੀਅਰਲੀ, ਤਾਂ ਕਿ ਆਪਣੀ ਜਿਹੜੀ ਸਪੀਕਿੰਗ ਆ ਉਹ ਬੈਸਟ ਹੋ ਸਕੇ। ਹੁਣ ਨੈਕਸਟ ਆਪਾਂ ਕੀ ਰਾਜੇ, ਮੋਸਟ ਇੰਪੋਰਟੈਂਟ ਥਿੰਗ ਆ ਰਾਜੇ ਸਪੀਕਿੰਗ ਦੇ ਵਿੱਚ, ਕਿ ਡੂ ਨੋਟ ਗੋ ਆਫ ਟੋਪਿਕ, ਰਾਈਟ। ਆਫ ਟੋਪਿਕ ਨਹੀਂ ਜਾਣਾ ਹੈਗਾ। ਐਗਜ਼ਾਮੀਨਰ ਆਪਾਂ ਨੂੰ ਕੁਐਸਚਨ ਪੁੱਛ ਰਿਹਾ ਕਿ ਵਿਚ ਸਬਜੈਕਟਸ ਆਰ ਯੂ ਸਟੱਡੀ, ਆਪਾਂ ਕਹੋ ਆਈ ਲਾਈਕ ਮੈਥ ਸਬਜੈਕਟ, ਆਈ ਲਾਈਕ ਸਾਇੰਸ। ਉਹਨਾਂ ਨੇ ਆਪਾਂ ਨੂੰ ਪੁੱਛਿਆ ਬੱਚੇ ਕਿ ਵਿਚ ਸਬਜੈਕਟਸ ਆਰ ਯੂ ਸਟੱਡੀ, ਤੁਸੀਂ ਕਿਹੜੇ ਸਬਜੈਕਟ ਪੜ੍ਹ ਰਹੇ ਹੋ ਕਰੰਟਲੀ, ਰਾਈਟ। ਆਫ ਟੋਪਿਕ ਨਹੀਂ ਜਾਣਾ। ਐਗਜ਼ਾਮੀਨਰ ਨੇ ਆਪਾਂ ਨੂੰ ਕਿਊ ਕਾਰਡ ਦਿੱਤਾ, ਕਿਊ ਕਾਰਡ ਦੇ ਵਿੱਚ 4 ਕਿਊਜ਼ ਨੇ, 4 ਕਿਊਜ਼ ਦਾ ਜਿਹੜਾ ਮੇਨ ਕੀਵਰਡ ਕੁਐਸਚਨ ਆ ਬੱਚੇ, ਆਪਾਂ ਉਹਦੇ ਉੱਪਰ ਹੀ ਬੋਲਣਾ ਗਾ, ਆਫ ਟੋਪਿਕ ਨਹੀਂ ਜਾਣਾ। ਆਪਾਂ ਇਹ ਨਹੀਂ ਹੈਗਾ ਕਿ ਕੁਐਸਚਨ ਆਪਣੇ ਕੋਲ ਕੋਈ ਹੋਰ ਆ, ਆਪਾਂ ਆਨਸਰ ਕੁਝ ਹੋਰ ਵੇ ਦੇ ਵਿੱਚ ਦੇ ਰਹੇ ਹਾਂ। ਆਪਾਂ ਉਹ ਚੀਜ਼ ਨੂੰ ਅਵੋਇਡ ਕਰਨਾ ਗਾ, ਤਾਂ ਕਿ ਜਿਹੜੇ ਆਪਣੇ ਬੈਂਡ ਸਕੋਰ ਨੇ ਉਹ ਡਿਡਕਟ ਨਾ ਹੋ ਸਕਣ। ਇਹ ਧਿਆਨ ਦੇ ਵਿੱਚ ਰੱਖਣਾ ਬੱਚੇ ਕਿ ਆਫ ਟੋਪਿਕ ਨਹੀਂ ਜਾਣਾ ਹੈਗਾ ਕਦੇ ਵੀ। ਹੁਣ ਆਪਣੇ ਕੋਲ ਇੱਕ ਕੁਐਸਚਨ ਆ ਕਿ ਵਾਈ ਡੂ ਯੂ ਵਾਂਟ ਟੂ ਗੋ ਅਬਰੋਡ, ਆਪਾਂ ਇੱਕ ਆਨਸਰ ਦੇਣਾ ਸਰ ਆਈ ਵਾਂਟ ਟੂ ਗੋ ਅਬਰੋਡ ਫੋਰ ਮਾਈ ਹਾਇਰ ਸਟੱਡੀਜ਼। ਚਲੋ ਬੱਚੇ ਆਪਣੇ ਹਰ ਇੱਕ ਬੱਚੇ ਦਾ ਇਹ ਰਟਿਆ ਹੋਇਆ ਆਨਸਰ ਆ ਕਿ ਸਰ ਆਈ ਵਾਂਟ ਟੂ ਗੋ ਅਬਰੋਡ ਫੋਰ ਮਾਈ ਹਾਇਰ ਸਟੱਡੀਜ਼। ਆਪਾਂ ਇਹ ਥੋੜ੍ਹੀ ਕਹਿਣਾ ਕਿ ਸਰ ਮੈਂ ਉੱਥੇ ਸਾਡੇ ਰਿਲੇਟਿਵ ਗਏ ਨੇ, ਮੇਰੇ ਫਰੈਂਡ ਗਏ ਨੇ, ਤਾਂ ਮੈਂ ਵੀ ਉਹਨਾਂ ਕੋਲ ਜਾ ਰਿਹਾ ਹਾਂ। ਆਫ ਟੋਪਿਕ ਨਹੀਂ, ਉਹਨਾਂ ਨੇ ਰੀਜ਼ਨ ਪੁੱਛਿਆ ਕਿ ਤੁਸੀਂ ਕਿਉਂ ਜਾ ਰਹੇ ਹੋ। ਸੋ ਇੱਕ ਬੇਸਿਕ ਰੀਜ਼ਨ ਦਿਓ, ਜਿਹੜਾ ਵੈਲਿਡ ਰੀਜ਼ਨ ਆ, ਉਹ ਰੀਜ਼ਨ ਦਿਓ ਕਿ ਸਰ ਆਈ ਵਾਂਟ ਟੂ ਗੋ ਅਬਰੋਡ ਫੋਰ ਮਾਈ ਹਾਇਰ ਸਟੱਡੀਜ਼ ਜਾਂ ਫੋਰ ਮਾਈ ਫਰਦਰ ਐਜੂਕੇਸ਼ਨ। ਸੋ ਆਫ ਟੋਪਿਕ ਨਹੀਂ ਜਾਣਾ, ਇਹ ਕਲੈਰਿਟੀ ਰੱਖਿਓ ਮਾਈਂਡ ਦੇ ਵਿੱਚ,
ਤੇ ਆਫ ਟੌਪਿਕ ਆਪਾਂ ਕਦੇ ਕੋਈ ਵੀ ਆਨਸਰ ਆ ਜਿਹੜਾ ਉਹ ਨਹੀਂ ਦੇਣਾ ਹੈਗਾ। ਹੁਣ ਨੈਕਸਟ ਆ ਰਾਜੇ, ਡੂ ਨਾਟ ਯੂਜ਼ ਸ਼ਾਰਟਕਟਸ। ਸ਼ਾਰਟਕਟਸ ਤੋਂ ਮੀਨਿੰਗ ਕੀ ਹੋਇਆ ਰਾਜੇ, ਜਿੱਥੇ ਆਪਾਂ ਵਰਡਸ ਯੂਜ਼ ਕਰਦੇ ਹਾਂ, ਡੂ ਨਾਟ, ਕੈਨ ਨਾਟ, ਵੁੱਡ ਨਾਟ, ਵਿਲ ਨਾਟ। ਹੁਣ ਬਹੁਤ ਸਾਰੇ ਬੱਚੇ ਕੀ ਕਰਦੇ ਨੇ, ਡੂ ਨਾਟ ਨੂੰ ਡੋਂਟ ਬੋਲ ਦਿੰਦੇ ਨੇ। ਸਪੀਕਿੰਗ ਦੇ ਵਿੱਚ ਰਾਜੇ ਕਦੇ ਵੀ ਸ਼ਾਰਟਕਟਸ ਨਹੀਂ ਯੂਜ਼ ਕਰੀਦੇ। ਸਪੀਕਿੰਗ ਦੇਣੀ ਆ, ਕਲੀਅਰਲੀ ਦੇਣੀ ਆ, ਪਲੱਸ ਫੁੱਲ ਵਰਡਸ ਦੇ ਨਾਲ ਦੇਣੀ ਹੈਗੀ। ਜੇ ਆਪਣੇ ਕੋਲ ਡੂ ਨਾਟ ਆ ਤਾਂ ਆਪਾਂ ਡੂ ਨਾਟ ਹੀ ਬੋਲਾਂਗੇ, ਜੇ ਆਪਣੇ ਕੋਲ ਕੈਨ ਨਾਟ ਆ ਤਾਂ ਆਪਾਂ ਕੈਨ ਨਾਟ ਹੀ ਬੋਲਾਂਗੇ। ਇਹ ਨਹੀਂ ਹੈਗਾ ਆਪਾਂ ਡੂ ਨਾਟ ਨੂੰ ਡੋਂਟ ਬਣਾਤਾ, ਕੈਨ ਨਾਟ ਨੂੰ ਕਾਂਟ ਬਣਾਤਾ, ਇਹ ਚੀਜ਼ਾਂ ਨਹੀਂ ਆਪਾਂ ਕਰਨੀਆਂ ਹੈਗੀਆਂ। ਪ੍ਰੋਪਰ ਰਾਜੇ ਉਹਨਾਂ ਨੂੰ ਫੁੱਲ ਵਰਡ ਸਪੀਕ ਕਰਿਆ ਕਰੋ। ਗ੍ਰੈਮੈਟੀਕਲੀ ਉਹ ਆਪਣੀ ਗਲਤ ਹੋ ਜਾਂਦੀ ਹੈ ਜਿੱਥੇ ਆਪਾਂ ਡੋਂਟ ਕਾਂਟ ਯੂਜ਼ ਕਰ ਲੈਂਦੇ ਹਾਂ। ਪ੍ਰੋਪਰਲੀ ਡੂ ਨਾਟ, ਕੈਨ ਨਾਟ, ਡਜ਼ ਨਾਟ, ਵਿਲ ਨਾਟ, ਇਹ ਪ੍ਰੋਪਰ ਵਰਡਸ ਆ ਜਿਹੜੇ ਰਾਜੇ, ਫੁੱਲ ਵਰਡਸ ਆਪਾਂ ਯੂਜ਼ ਕਰਨੇ ਹੁੰਦੇ ਨੇ। ਸੋ ਆਪਣੀਆਂ 10 ਟਿਪਸ ਹੋਈਆਂ ਨੇ ਬੱਚੇ। ਫਸਟ ਆਫ ਆਲ ਕਿਹੜੀ ਟਿਪ ਸੀਗੀ ਆਪਣੀ, ਮੇਨਟੇਨ ਯੂਅਰ ਪੋਸਚਰ। ਸੈਕਿੰਡ ਵਨ ਇਜ਼ ਬੀ ਪੋਲਾਈਟ। ਥਰਡ ਵਨ ਇਜ਼ ਬੀ ਫਾਰਮਲ, ਦੈਨ ਡਰੈਸ ਕੋਡ, ਦੈਨ ਡੂ ਨਾਟ ਗਿਵ ਸ਼ਾਰਟ ਆਨਸਰਸ, ਦੈਨ ਸਪੀਕ ਲਾਊਡਲੀ, ਦੈਨ ਯੂਜ਼ ਡਿਸਕ੍ਰਿਪਟਿਵ ਵਰਡਸ, ਦੈਨ ਸਪੀਕ ਕਲੀਅਰਲੀ, ਦੈਨ ਡੂ ਨਾਟ ਗੋ ਆਫ ਟੋਪਿਕ, ਐਂਡ ਡੂ ਨਾਟ ਯੂਜ਼ ਸ਼ਾਰਟਕਟਸ। ਇਹ ਆਪਣੇ ਕੋਲ 10 ਟਿਪਸ ਹੋਈਆਂ ਨੇ ਬੱਚੇ, ਅਤੇ ਤੁਸੀਂ ਬੈਟਰ ਆ ਤੁਸੀਂ ਇੱਕ 10 ਟਿਪਸ ਨੂੰ ਯੂਜ਼ ਕਰੋਗੇ। 10 ਟਿਪਸ ਦੇਖ ਕੇ ਤੁਸੀਂ ਆਪਣੀ ਸਪੀਕਿੰਗ ਦੇ ਵਿੱਚ ਇਹਨਾਂ ਨੂੰ ਯੂਜ਼ ਕਰੋਗੇ ਤਾਂ ਡੈਫੀਨੇਟਲੀ ਤੁਹਾਨੂੰ ਤੁਹਾਡੀ ਸਪੀਕਿੰਗ ਦੇ ਵਿੱਚ ਇੰਪਰੂਵਮੈਂਟ ਨਜ਼ਰ ਆਊਗੀ। ਤੁਸੀਂ ਇੰਸਟੀਟਿਊਟ ਜਾਂਦੇ ਹੋ, ਕਿਸੇ ਵੀ ਟੀਚਰ ਕੋਲ ਜਾਂਦੇ ਹੋ, ਤੁਹਾਡਾ ਟਿਊਟਰ ਆ ਤੁਹਾਡੇ ਇੰਸਟੀਟਿਊਟ ਦੇ ਵਿੱਚ ਹੈਗੇ ਨੇ, ਕਿਸੇ ਕੋਲ ਵੀ ਜਾ ਕੇ ਇਹ ਵੇ ਯੂਜ਼ ਕਰਕੇ ਦੇਖੋ। ਸਾਰੇ ਟੀਚਰ ਦੱਸਦੇ ਨੇ ਬੱਚੇ, ਕੋਈ ਨਹੀਂ ਵੀ ਦੱਸਦਾ ਤਾਂ ਆਪਣੀ ਵੀਡੀਓ ਦੇ ਰਾਹੀਂ ਤੁਸੀਂ ਇਹ ਚੀਜ਼ ਸਿੱਖ ਲਓ। ਇਹ ਚੀਜ਼ਾਂ ਕਰਕੇ ਤੁਸੀਂ ਐਗਜ਼ਾਮੀਨਰ ਦੇ ਅੱਗੇ ਸਪੀਕਿੰਗ ਦੇ ਕੇ ਦੇਖਿਓ, ਡੈਫੀਨੇਟਲੀ ਜਿਹੜੇ ਤੁਹਾਡੇ ਬੈਂਡ ਸਕੋਰਸ ਨੇ ਉਹ ਅਪ ਹੋਣਗੇ। ਇਹ ਟਿਪਸ ਨੇ ਰਾਜੇ, ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਨੇ ਸਪੀਕਿੰਗ ਦੇ ਵਿੱਚ। ਹੁਣ ਇਹ ਇੰਪਰੂਵ ਕਿਵੇਂ ਹੋਣਗੀਆਂ, ਜਿਵੇਂ ਜਿਵੇਂ ਤੁਸੀਂ ਆਪਣੀ ਪ੍ਰੈਕਟਿਸ ਕਰੀ ਜਾਓਗੇ। ਪ੍ਰੈਕਟਿਸ ਕਰਨੀ ਪਊਗੀ, ਬੋਲਣਾ ਪਊਗਾ। ਇਹਦੇ 'ਚ ਕੋਈ ਬਹਾਨਾ ਨਹੀਂ ਹੈਗਾ ਕਿ ਸਰ ਇਸ ਤਰ੍ਹਾਂ ਸਪੀਕਿੰਗ ਇੰਪਰੂਵ ਹੋ ਜੇ, ਤੁਸੀਂ ਬੋਲ ਕੇ ਦੱਸ ਗਏ ਅਸੀਂ ਸੁਣ ਲਿਆ, ਇਹ ਚੀਜ਼ ਨਹੀਂ ਹੈਗੀ। ਤੁਸੀਂ ਇਹਨੂੰ ਪ੍ਰੈਕਟਿਸ ਕਰੋ, ਉਹਦੇ ਨਾਲ ਤੁਹਾਡੇ ਬੈਂਡ ਸਕੋਰ ਆ ਜਿਹੜੇ ਬਹੁਤ ਇੰਪਰੂਵ ਹੋਣਗੇ ਬੱਚੇ। ਇਹ ਧਿਆਨ ਦੇ ਵਿੱਚ ਰੱਖਿਓ ਗੱਲ ਇੱਕ। ਇਹ 10 ਟਿਪਸ ਆ ਬੱਚੇ, 10 ਟਿਪਸ ਆਈ ਹੋਪ ਸੋ ਜਦੋਂ ਤੁਸੀਂ ਸਾਰੀ ਵੀਡੀਓ ਦੇਖੋਗੇ, ਯੂਜ਼ ਕਰੋਗੇ, ਤੁਹਾਨੂੰ ਬਹੁਤ ਜ਼ਿਆਦਾ ਹੈਲਪਫੁੱਲ ਹੋਣਗੀਆਂ। ਐਂਡ ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਬੱਚੇ, ਇਨਫੋਰਮੇਟਿਵ ਵੀਡੀਓਜ਼ ਤੁਹਾਨੂੰ ਲੱਗਦੀਆਂ ਨੇ, ਤਾਂ ਵੀਡੀਓਜ਼ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸਾਡੇ 'ਚ ਵੀ ਥੋੜ੍ਹੀ ਜਿਹੀ ਮੋਟੀਵੇਸ਼ਨ ਆਉਂਦੀ ਹੈ ਕਿ ਸਾਡੇ ਬੱਚੇ ਵੀਡੀਓਜ਼ ਨੂੰ ਲਾਈਕ ਕਰ ਰਹੇ ਆ, ਤਾਂ ਅਸੀਂ ਇੱਕ ਹੋਰ ਨਿਊ ਕਨਸੈਪਟ ਲੈ ਕੇ ਆਈਏ। ਫੋਰ ਮੋਰ ਵੀਡੀਓਜ਼ ਸਟੇ ਟਿਊਨ। ਥੈਂਕ ਯੂ।